मेरा नाम एजाज अनवरी है, चूंकि बाद में पीएचडी भी कर लिया थे, कुछ लोग डॉक्टर एजाज अनवर भी कह लेंदे ने, जिहड़े नहीं कहंदे मैं माइंड दी करदा हुंदा। मेरी पैदाइश लुधियाने हुई सन 46 विच, यानी चंद महीने दा सी कि मुहाजरा दे नाल मैं भी लाहौर आया। मेरा बाप मैं लैंड गया सी, जदों हर पासे फसादात हो रहे सी ते मेरा बाप लाहौरों लुधियाने मैं लैंड गया सी। बाप मेरा गड्डी दे छत ते बैठ के आया सी, मैं अंदर गड्डी दे मां दी गोद सी, लेकिन मैं याद नहीं, मैं कोई साल दा होना उस वेले। सन 52 दे विच कोई 6 साल दी उम्र च, 5.5 साल दी उम्र च मैं स्कूले दाखिल कराता गया, जॉन मैकडॉनल्ड स्कूल लेगा है, उन छोटा जिहा रह गया है, सेशन कोर्ट दे नाल लाहौर च। वो कॉस्मोपोलिटन सी, उहदी बड़ी क्वालिटी ए सी कि उत्थे पारसी एक दो टीचरां सी, एक दो लोकल ईसाई, एक दो एंग्लो इंडियन, जिहदे च मिसिस माइकल भी सी ते उहदे नाल मिसिस हार्डिंग भी सी और कुछ मुसलमान भी सी, यानी कॉस्मोपोलिटन माहौल सी और को एजुकेशन सी। मेरा अजे भी ख्याल ध्यान इधर जाता कि सकाफती हम आहंगी दे विच मेरे लिए स्कूल बहुत अच्छा सी। असी उर्दू भी बोल लेंदे सी, पंजाबी बोल लेंदे सी ते अंग्रेज भी छेती सीखे सी। मैट्रिक करन तो बाद मैं गवर्नमेंट कॉलेज दाखिल होया, क्योंकि फाइन आर्ट में लेना सी ते मुंडिया दे स्कूलां च सिर्फ फाइन आर्ट गवर्नमेंट कॉलेज च ही सीगा। अरे अजे भी मुंडिया दे स्कूलां च किसी होर जगह फाइन आर्ट नहीं है, सिर्फ गवर्नमेंट कॉलेज च ही। असलम इनाज साहब मेरे टीचर सीगे, ये डिपार्टमेंट नवा नवा खुलिया सी, वो बड़े अजीब किस्म दे शफीक किस्म के टीचर सी। मेरे वाल साहब भी आर्टिस्ट सी, कार्टूनिस्ट अनवर नन्ना जिन्हां ने बनाया, और वो पंजाबी दियां कुछ किताबां भी उन्होंने लिखियां जिहदे विच कालियां इट्टां काले रोड एम ए पंजाबी विच निसाब च शामिल है। यानी मां बोली दा साडे घर दे विच शुरू तों ही रवाज सी। साडे इह नहीं हुंदा सी कि बच्चे मापे दे नाल गल करन वेले अचानक ही उर्दू बोलन लग जान, नहीं, असी सीधी स्ट्रेट पंजाबी बोलदे सी। बल्कि देखिया जाए साडे मालिक मकान मदर अली खान नाल दे मकान च रहिंदे सी, ओह वाह तो सीगे, वाह दे जदी पुश्ती नवाब सीगे। ओह एक माई पिंडों मकांदे हुंदे सी, ओह बच्चियां देखभाल कर ली, बल्कि उस तो बाद कि अपनी मां बोली वो बच्चों सिखा सकन, यानी पंजाबी उन्हें थोड़ी फर्क सीखी लेकिन मां बोली सी। गवर्नमेंट कॉलेज तो बाद फिर मैं पंजाब यूनिवर्सिटी आ गया, बीए कर ली, बीएफए कर ली, 3 साल का कोर्स ही और एक मास्टर्स 1 साल जो गया, यानी सन 67 तक आंदे आंदे मैं मास्टर्स कर लिया। गोल्ड मेडल मिलिया चूंकि फर्स्ट आया सी, लेकिन जेडे सेकंड और थर्ड आए सी उन्हें नौकरी मिली सी, मैं नहीं मिली। पहले जमाने ते मैं जिक्र नहीं करता हुंदा सी, लेकिन अब हूं मैं कहना नहीं जिक्र करना चाहिए, कोई ज्यादती हुई तो 3 साल बाद मैं जो नौकरी मिली ते उस वक्त मेरा शोभा जरा सी वो इस्लामिक आर्ट एंड आर्किटेक्चर सी। वो 2 साल पढ़ाने तो बाद मैनू तुर्की वास्ते स्कॉलरशिप मिल गया। वो फिर चूंकि मेरे वसाइल या असूख ऐसा नहीं सी कि मैं छुट्टी नहीं मिली, मैं फिर नौकरी छोड़ के चला गया। 5.5 साल बाद वापस आया। इस दौरान फिर मैं रोम भी में एक वजीफा मिलन दे चांस हो गया, यूनेस्को दा प्रोग्राम सी। वो यूनेस्को दे प्रोग्राम
ਦੇ ਵਿੱਚ ਸਕਾਲਰਸ਼ਿਪ ਵੀ ਸ਼ਾਮਿਲ ਸੀ ਕਿਉਂਕਿ ਮੈਨੂੰ ਦਾਖਲਾ ਮਿਲ ਗਿਆ ਸੀ ਅਤੇ ਉਹਨਾਂ ਨੇ ਇੱਕ ਫਾਰਮ ਮੈਨ ਦਿੱਤਾ ਕਿ ਇਹ ਭਰ ਕੇ ਆਪਣੀ ਗੌਰਮੈਂਟ ਦੇ ਥਰੂ ਸਾਨੂੰ ਦੇ ਦਿਓ ਮਤਲਬ ਜ਼ੁਬਾਨ ਨੇ ਉਹਨਾਂ ਨੇ ਕਿਹਾ ਤਾਂ ਇਸ ਦਿਨ ਸਕਾਲਰਸ਼ਿਪ ਮਿਲ ਗਿਆ ਜਦੋਂ ਮੈਂ ਇਸਲਾਮਾਬਾਦ ਨੂੰ ਭੇਜਿਆ ਅਤੇ ਉਹ ਦੂਸਰੀ ਡਾਕ ਹੀ ਵਾਪਸ ਆ ਗਿਆ ਉਹਦੇ 'ਚ ਜੋ ਲਿਖਿਆ ਸੀ ਉਹ ਮੈਨੂੰ ਅੱਜ ਵੀ ਯਾਦ ਹੈ ਦਿਸ ਮਿਨਿਸਟਰੀ ਨੋਮੀਨੇਟਸ ਕੈਂਡੀਡੇਟਸ ਓਨਲੀ ਵੈਨ ਅ ਸਪੈਸਿਫਿਕ ਆਫਰ ਹੈਜ਼ ਬੀਨ ਮੇਡ ਥਰੂ ਨਾਰਮਲ ਚੈਨਲਸ ਉਹ ਲੋਕ ਹੈਰਾਨ ਹੋਏ ਅਸੀਂ ਤਾਂ ਫਾਰਮੈਲਿਟੀ ਦੇ ਤੌਰ 'ਤੇ ਕਹਿੰਦੇ ਹਾਂ ਕਿ ਫਾਰਮ ਤੁਹਾਡੀ ਗੌਰਮੈਂਟ ਦੇ ਥਰੂ ਆ ਜਾਏ ਸਕਾਲਰਸ਼ਿਪ ਅਸੀਂ ਦੇ ਰਹੇ ਹਾਂ ਲੇਕਿਨ ਜੋ ਇਸਲਾਮਾਬਾਦ 'ਚ ਬੈਠੇ ਬਾਬੂ ਸੀਗੇ ਉਹ ਹੀ ਕਲਰਕਾਨਾ ਜ਼ਹਿਨੀਅਤ ਉਹਨਾਂ ਨੇ ਅੱਗੇ ਐਪਲੀਕੇਸ਼ਨ ਫਾਰਵਰਡ ਕੀਤੀ ਅਤੇ ਲਿਹਾਜ਼ਾ ਉਹਨਾਂ ਨੇ ਸੈਂਟਰ ਵਾਲਿਆਂ ਨੇ ਆਪਣੇ ਵੱਲੋਂ ਮੈਨੂੰ ਸਕਾਲਰਸ਼ਿਪ ਦੇ ਦਿੱਤਾ ਔਰ ਇਹ ਚੀਜ਼ ਮੈਂ ਦੱਸਣਾ ਚਾਹੁੰਦਾ ਆਡੀਅੰਸ ਨੂੰ ਸੁਣਨ ਵਾਲਿਆਂ ਨੂੰ ਕਿ ਉਸ ਸਕਾਲਰਸ਼ਿਪ 'ਤੇ 3 ਮਹੀਨੇ ਲੇਟ ਇੱਕ ਇੰਡੀਅਨ ਆਇਆ ਸੀ ਕ੍ਰਿਸ਼ਨਾ ਮੂਰਤੀ ਕਿਉਂਕਿ ਇਹ ਸਕਾਲਰਸ਼ਿਪ ਸਾਊਥ ਏਸ਼ੀਆ ਲਈ ਸੀ ਇੰਡੀਅਨ ਗੌਰਮੈਂਟ ਨੇ ਅਵੇਲ ਕਰ ਲਿਆ ਜ਼ਾਇਆ ਨਹੀਂ ਹੋਣ ਦਿੱਤਾ ਇਹ ਸ਼ੋਅ ਮਾਰਨ ਵਾਲੀ ਗੱਲ ਨਹੀਂ ਹੈ ਉਹ ਮੇਰੇ ਨੇੜੇ ਵੀ ਨਹੀਂ ਸੀਗਾ ਮੈਂ ਤਾਂ ਫਿਰ ਦੋ ਜ਼ੁਬਾਨਾਂ ਵੀ ਜਾਣਦਾ ਸੀ ਮੈਂ ਬੜਾ ਟਰੈਵਲ ਕੀਤਾ ਸੀ ਉਹਨਾਂ ਨੇ ਸਕਾਲਰਸ਼ਿਪ ਜ਼ਾਇਆ ਨਹੀਂ ਹੋਣ ਦਿੱਤਾ ਉਸ ਤੋਂ ਬਾਅਦ ਜਦ ਮੈਂ ਰੋਮ 'ਚ ਮੇਰਾ ਐਕਸਪੀਰੀਅੰਸ ਬੜਾ ਅੱਛਾ ਰਿਹਾ ਪਹਿਲੋਂ ਤਾਂ ਤੁਰਕੀ ਦੇ ਐਕਸਪੀਰੀਅੰਸ ਦੀ ਗੱਲ ਕਰ ਲਈਏ ਤੁਰਕੀ ਦਾ ਤਜਰਬਾ ਮੇਰੇ ਲਈ ਬੜਾ ਅਜੀਬ ਸੀਗਾ ਨਵਾਂ ਸੀ ਔਰ ਜਦੋਂ ਹੁਣ ਮੈਂ ਮੁੜ ਕੇ ਦੇਖਦਾ ਤਾਂ ਮੈਂ ਕਹਿੰਦਾ ਚੰਗਾ ਹੀ ਹੋਇਆ ਮੈਂ ਤੁਰਕੀ ਗਿਆ ਜਿਹਨਾਂ ਦੇ ਵਸਾਇਲ ਹੁੰਦੇ ਅਸਰ ਰਸੂਖ ਹੁੰਦਾ ਉਹ ਤਾਂ ਯੂਰਪ ਔਰ ਅਮਰੀਕਾ ਦੇ ਸਕਾਲਰਸ਼ਿਪ ਆਪਣੇ ਭਤੀਜਿਆਂ ਭਾਂਜਿਆਂ ਲਈ ਚੋਪ ਲੈਂਦੇ ਨੇ ਤੁਰਕੀ ਲਈ ਕਹਿੰਦੇ ਭੇਜਣਾ ਆਪਣੇ ਬੱਚਿਆਂ ਨੂੰ ਮਗਰ ਉਹ ਚੁੱਕੇ ਇਸਤੰਬੂਲ ਇੱਕ ਬਹੁਤ ਬੜੇ ਖਿੱਤੇ ਦਾ ਦਾਰੁਲ ਖਿਲਾਫਾ ਰਿਹਾ ਸੀ ਅਤੇ ਔਰ ਇਸਲਾਮਿਕ ਆਰਟ ਐਂਡ ਆਰਕੀਟੈਕਚਰ ਦਾ ਗੜ੍ਹ ਸੀ ਤੁਰਕੀ 'ਚ ਮੈਨੂੰ ਬੜਾ ਅੱਛਾ ਐਕਸਪੀਰੀਅੰਸ ਸੀ ਹੋਇਆ ਅਤਾਤੁਰਕ ਨੇ ਤਾਂ ਪੁਰਾਣੀ ਤੁਰਕੀ ਬੰਦ ਕਰਤੀ ਸੀ ਅਰਬੀ ਰਸਮੁਲ ਖਤ ਬੈਨ ਕਰਤਾ ਸੀ ਲੈਟਿਨ ਜਾਂ ਰੋਮਨ ਰਸਮੁਲ ਖਤ ਰਾਇਸ਼ ਕਰਤਾ ਸੀ ਉਹ ਲੋਕ ਨਵੀਂ ਨਸਲ ਉਹ ਨਵੀਂ ਤੁਰਕੀ 'ਚ ਹੀ ਪੜ੍ਹ ਸਕਦੇ ਸੀ ਪੁਰਾਣੀ ਤੁਰਕੀ ਤੋਂ ਨਾਸ਼ਨਾ ਸੀ ਮੈਂ ਉਹਨਾਂ ਦੀਆਂ ਪੁਰਾਣੀਆਂ ਕਿਤਾਬਾਂ ਵੀ ਪੜ੍ਹ ਸਕਦਾ ਸੀ ਜ਼ਿਆਦਾ ਮੁਸਤਫੀਦ ਹੋਇਆ ਤੁਰਕੀ 'ਚ ਮੈਂ ਦੇਖਿਆ ਕਿ ਤਾਲੀਮ ਕੰਪਲਸਰੀ ਸੀ ਔਰ ਮਾਂ ਬੋਲੀ 'ਚ ਸੀ ਤੁਰਕੀ ਜ਼ੁਬਾਨ ਦੇ ਵਿੱਚ ਸਭ ਤੋਂ ਉੱਚੀ ਤਾਲੀਮ ਤੱਕ ਵੀ ਆਪਣੀ ਜ਼ੁਬਾਨ ਦੇ ਵਿੱਚ ਉਹਦੇ 'ਚ ਤਿੱਬ ਵੀ ਸ਼ਾਮਿਲ ਹੈ ਫਿਜ਼ਿਕਸ ਵੀ ਸ਼ਾਮਿਲ ਹੈ ਹਰ ਸ਼ੋਭਾ ਜਿਹੜਾ ਹੈ ਉਹ ਆਪਣੀ ਜ਼ੁਬਾਨ ਦੇ ਵਿੱਚ ਤਾਲੀਮ ਦਿੰਦੇ ਸੀ ਔਰ ਉਹਨਾਂ ਦੀ ਕਿਤਾਬਾਂ ਬੜੀ ਅੱਛੀ ਮਿਆਰੀ ਆਪਣੀ ਜ਼ੁਬਾਨ 'ਚ ਛੁਪੀਆਂ ਸੀ ਦੂਸਰੀ ਤਰਫ ਦੇਖਿਆ ਮੈਂ ਉਹਨਾਂ ਨੇ ਤਾਲੀਮ ਲਾਜ਼ਮੀ ਤਾਂ ਕੀਤੀ ਸੀ ਲੇਕਿਨ ਪਿੰਡਾਂ ਥਾਵਾਂ ਦੇ ਜਾਂ ਸ਼ਹਿਰਾਂ 'ਚ ਵੀ ਹਰ ਬੱਚਾ ਜਿਹੜਾ ਹਰ ਬੱਚੇ ਦੇ ਵਾਲਦਿਆਂ ਦੇ ਇਸ ਕਾਬਲ ਨਹੀਂ ਹੁੰਦੇ ਸੀ ਕਿ ਉਹਨਾਂ ਨੂੰ ਸਕੂਲੇ ਭੇਜ ਸਕੇ ਲਿਹਾਜ਼ਾ ਅਕਸਰ ਤਾਲੀਮ ਜਿਹੜੀ ਮੁਫਤ ਹੁੰਦੀ ਸੀ ਅਤੇ ਦੁਪਹਿਰ ਦਾ ਖਾਣਾ ਵੀ ਉਹਨਾਂ ਨੂੰ ਮੁਫਤ ਦਿੰਦੇ ਸੀ ਮੈਂ ਉਹਨੂੰ ਪੁੱਛਿਆ ਕਿ ਵੀ ਮੁਫਤ ਤੁਸੀਂ ਖਾਣਾ ਦਿੰਦੇ ਹੋ ਕੀ ਜ਼ਰੂਰਤ ਕਰੋ ਲੈ ਕੇ ਆਉਣ ਜਿਸ ਸਾਡੇ ਵੀ ਅਸੀਂ ਸਕੂਲ ਜਾਂਦੇ ਛੋਟੇ ਜਿਹੇ ਟਿਫਨ ਕੈਰੀਅਰ 'ਚ ਜਾਂ ਡੁੱਬੇ 'ਚ ਆਪਣਾ ਖਾਣਾ ਕਹਿੰਦੇ ਨਹੀਂ ਨਹੀਂ ਇਹਨਾਂ ਖਾਣਾ ਮਿਲਦਾ ਰਹੇਗਾ ਅਤੇ ਛੁੱਟੀ ਨਹੀਂ ਕਰਨਗੇ ਦੂਸਰੇ ਇਹ ਵਧਣ ਵਾਲੀ ਉਮਰ ਹੈ ਇਸ ਉਮਰ 'ਚ ਅਗਰ ਖਾਣਾ ਉਹਨਾਂ ਨੂੰ ਠੀਕ ਤਰ੍ਹਾਂ ਨਹੀਂ ਮਿਲੇਗਾ ਤਾਂ ਬਾਅਦ ਦੇ ਵਿੱਚ ਜ਼ਿੰਦਗੀ 'ਚ ਕਦੀ ਅਮੀਰ ਵੀ ਹੋ ਜਾਣਗੇ ਲੇਕਿਨ ਜੋ ਬਚਪਨ ਦੀ ਖੁਰਾਕ ਜਿਹੜੀ ਨਹੀਂ ਮਿਲੀ ਸੀ ਉਹਦੀ ਦਿਮਾਗੀ ਨਸ਼ੋ ਨੁਮਾ ਘੱਟ ਰਹਿ ਜਾਏਗੀ ਕਦੀ ਵੀ ਕਮੀ ਪੂਰੀ ਨਹੀਂ ਹੋਈ ਦੂਸਰੀ ਤਰਫ ਉਹ ਤਾਲੀਮ ਜਿਹੜੀ ਸੀ ਉਹ ਉਸ ਜ਼ਮਾਨੇ 'ਚ ਤਾਂ 5ਵੀਂ ਜਮਾਤ ਤੱਕ ਕੰਪਲਸਰੀ ਸੀ
ਮੈਂ ਕਿਹਾ ਪੰਜਵੀਂ ਜਮਾਤ ਕੀ ਹੈਸੀਅਤ ਰੱਖਦੀ ਹੈ, ਇਹਨਾਂ ਪੂਰੀ ਤਰ੍ਹਾਂ ਪੜ੍ਹਾਓ। ਕਹਿ ਲੈਂਦੇ ਜਿਹੜਾ ਬੱਚਾ ਪੰਜਵੀਂ ਤਾਂ ਹੀ ਆਏਗਾ ਤੇ ਸਾਨੂੰ ਉਹਨਾਂ ਚ ਪਤਾ ਲੱਗ ਜਾਏਗਾ ਕਿ ਅੱਗੇ ਕੌਣ ਪੜ੍ਹ ਸਕਦਾ। ਅਗਰ ਕੋਈ ਬੱਚਾ ਸਕੂਲੇ ਆਇਆ ਹੀ ਨਹੀਂ ਤੇ ਸਾਨੂੰ ਕੀ ਪਤਾ ਇੱਕ ਜੋਹਰੇ ਕਾਬਲ ਤਾਲੀਮ ਤੋਂ ਰਹਿ ਗਿਆ। ਕਹਿੰਦੇ ਦਾਖਲ ਹੋਣਾ ਪਹਿਲੋਂ ਜ਼ਰੂਰੀ ਹੈ, ਬਾਅਦ ਚ ਉਸਤਾਦ ਆਪੇ ਸੰਭਾਲ ਲੈਣਗੇ ਜਾਂ ਬੱਚੇ ਛੂਟ ਸਕਦਾ ਸ਼ੌਕ ਪੈਦਾ ਹੋ ਜਾਏ। ਮੈਂ ਕਿਹਾ ਉਸ ਤੋਂ ਬਾਅਦ ਕੀ ਕਰਦੇ ਜੇ ਅੱਗੇ ਨਹੀਂ ਪੜ੍ਹ ਸਕਦੇ? ਕਹਿੰਦੇ ਉਸ ਵੇਲੇ ਅਸੀਂ ਫਿਰ ਫੈਸਲਾ ਕਰਦੇ ਪਲੰਬਰ ਬਣ ਸਕਦਾ, ਇਲੈਕਟ੍ਰੀਸ਼ੀਅਨ ਬਣ ਸਕਦਾ, ਤਰਖਾਣ ਬਣ ਸਕਦਾ ਜਾਂ ਕੁਛ ਹੋਰ ਕੰਮ ਕਰ ਸਕਦਾ। ਲਿਹਾਜ਼ਾ ਉਹ ਸਾਡੇ ਸਿਸਟਮ ਵਿੱਚ ਉਹ ਬੱਚਾ ਆ ਜਾਂਦਾ, ਉਹਨੂੰ ਅਸੀਂ ਅੱਗੇ ਚਲਾਉਂਦੇ। ਅਗਰ ਤਰਖਾਣਾ ਕੰਮ ਕਰਦਾ ਤੇ ਉਹ ਵੀ ਇੱਕ ਕਿਸਮ ਦੀ ਤਾਲੀਮ ਹੀ। ਇਹ ਚੀਜ਼ਾਂ ਤੋਂ ਮੈਂ ਬੜਾ ਮੁਤਾਸਰ ਹੋਇਆ। ਯੂਨੀਵਰਸਿਟੀ ਵਿੱਚ ਮੇਰੀ ਫੀਸ 6 ਮਹੀਨੇ ਦੀ 50 ਤੁਰਕ ਲੀਰੇ ਸੀ। ਉਸ ਜ਼ਮਾਨੇ ਚ ਕੋਈ 30 ਪਾਕਿਸਤਾਨੀ ਰੁਪਏ ਬਣਦੇ ਸੀ। ਮੈਂ ਕਿਹਾ ਕੀ ਛੋਟੀ ਥੋੜੀ ਤਨਖਾਹ? ਕਹਿ ਲਗਾ ਨਹੀਂ, ਸਿਰਫ ਸਟੈਟਿਸਟਿਕਸ ਇਦਾਦ ਸ਼ੁਮਾਰ ਲਈ ਅਸੀਂ ਫੀਸ ਰੱਖੀ ਹੈ। ਦੂਸਰੇ ਆ ਕੇ ਬੱਚਾ ਇਹ ਨਾ ਸਮਝੇ ਮੈਂ ਮੁਫਤ ਪੜ੍ਹ ਰਿਹਾ, ਉਹ ਕਹਿੰਦਾ ਮੈਂ ਪੈਸੇ ਦੇ ਕੇ ਪੜ੍ਹ ਰਿਹਾ। ਮੈਨੂੰ ਚੀਜ਼ ਪਸੰਦ ਆਈ ਕਿ ਉਹ ਸਮਝਦਾ ਮੈਂ ਖੈਰਾਤ ਚ ਨਹੀਂ ਪੜ੍ਹ ਰਿਹਾ ਹੈਗਾ, ਮੈਂ ਪੈਸੇ ਦੇ ਕੇ ਪੜ੍ਹ ਰਿਹਾ। ਤੁਰਕੀ ਚ ਬਹੁਤ ਸਾਰੀਆਂ ਚੀਜ਼ਾਂ ਅੱਛੀਆਂ, ਅਜੇ ਵੀ ਅੱਛੀਆਂ ਨੇ। ਉਹ ਉੱਥੇ ਹੁਣ ਜ਼ਿਕਰ ਹੋ ਜਾਏ ਦੀਨੀ ਤਾਲੀਮ ਦਾ, ਉਹਨਾਂ ਬੱਚਿਆਂ ਚ ਕੁਛ ਜਿਹੜੇ ਦੀਨੀ ਤਾਲੀਮ ਵੱਲ ਰੁਝਾਨ ਰੱਖਦੇ ਸੀ, ਇਸਲਾਮੀਆਤ ਦੀਨੀਆਤ ਵਗੈਰਾ ਚ ਦਾਖਲਾ ਲੈਂਦੇ ਸੀ। ਇਮਾਮ ਮਸਜਿਦ ਜਿਹੜਾ ਉਹ ਇਹ ਨਹੀਂ ਕਿ ਹਰ ਇੱਕ ਕੋਈ ਇਮਾਮ ਮਸਜਿਦ ਬਣ ਗਿਆ ਹੈ, ਨਾ ਇਹ ਨਹੀਂ ਕੋਈ ਵੀ ਆਪਣੀ ਮੈਂ ਮਹੱਲੇ ਦੀ ਮਸੀਤ ਮਲ ਕੇ ਬੈਠ ਜਾਏ ਤੇ ਉਸ ਤੋਂ ਬਾਅਦ ਉਹਦਾ ਪੋਤਰਾ ਵੀ ਉੱਥੇ ਹੀ ਮਾਲਕ ਬਣਦਾ। ਤਮਾਮ ਮਸੀਤਾਂ ਸਰਕਾਰੀ ਔਰ ਇਮਾਮ ਮਸਜਿਦ ਸਰਕਾਰੀ ਮੁਲਾਜ਼ਮ, ਔਰ ਉਹ ਐਵੇਂ ਦੀਨੀਆਤ ਇਸਲਾਮੀਆਤ ਵਗੈਰਾ ਹੈ, ਯਾਨੀ ਹਰ ਇੱਕ ਬੰਦਾ ਉੱਥੇ ਇਮਾਮ ਨਹੀਂ, ਉਹ ਸਰਕਾਰੀ ਮੁਲਾਜ਼ਮ ਹੈ। ਔਰ 60 ਸਾਲ ਦੀ ਉਮਰ ਚੋਂ ਰਿਟਾਇਰ ਵੀ ਹੋ ਜਾਂਦਾ ਹੈ। ਪਹਿਲੋਂ ਮੁਅੱਜ਼ਿਨ ਲੱਗਦਾ, ਫਿਰ ਉਹ ਇਮਾਮ ਬਣਦਾ, ਫਿਰ ਉਹ ਜ਼ਰਾ ਵੱਡੀ ਮਸੀਤ ਚ ਟ੍ਰਾਂਸਫਰ ਹੋ ਜਾਂਦਾ। ਉਹਦੇ ਲਈ ਮਸੀਤ ਚ ਰਹਿਣ ਲਈ ਮਕਾਨ ਨਹੀਂ, ਉਹ ਆਪਣਾ ਲੈਦਾ ਕਿਤੇ ਕਿਰਾਏ ਦੇ ਮਕਾਨ ਚ ਰਹੇਗਾ, ਕਿਉਂਕਿ ਉਹਨੂੰ ਹਾਊਸ ਰੈਂਟ ਮਿਲਦਾ ਹੈ। ਔਰ ਮੈਂ ਕਦੀ ਨਹੀਂ ਦੇਖਿਆ ਕਿ ਇਮਾਮ ਮਸਜਿਦ ਨੇ ਕੋਈ ਪੈਸੇ ਕਿਸ ਤੋਂ ਫੜੇ ਹੋਣ ਜਾਂ ਕਿਸੇ ਮਕਾਨ ਤੋਂ ਕਿਸੇ ਘਰ ਤੋਂ ਉਹਦੇ ਲਈ ਸ਼ਾਮ ਦਾ ਖਾਣਾ ਆਉਂਦਾ ਹੋਵੇ, ਨਹੀਂ। ਦੂਸਰੀ ਤਰਫ ਆਉਂਦੇ ਕਿ ਇਸਤੰਬੋਲ ਚ ਮਸੀਤਾਂ ਜ਼ਰਾ ਵਾਧੂ ਹੀ ਨੇ, ਆਪਣੇ ਜ਼ਮਾਨੇ ਚ ਬਹੁਤ ਜ਼ਿਆਦਾ ਬੜੀਆਂ ਸੀ ਖਿਲਾਫਤ ਉਸਮਾਨੀਆ ਦੇ ਜ਼ਮਾਨੇ ਚ। ਤੇ ਜਦੋਂ ਸ਼ਹਿਰ ਕਾਫੀ ਵੱਧਦਾ ਗਿਆ, ਉੱਥੇ ਕਿਤੇ ਮਸਜਿਦ ਦੀ ਜ਼ਰੂਰਤ ਪਈ ਤੇ ਫਿਰ ਗੌਰਮੈਂਟ ਨੂੰ ਦਰਖਾਸਤ ਦਿੱਤੀ ਜਾਂਦੀ ਹੈ, ਔਰ ਫਿਰ ਵਫ਼ਦ ਆਉਂਦਾ, ਉੱਥੇ ਜਾਇਜ਼ਾ ਲੈਂਦਾ ਕਿ ਇੱਥੇ ਕਿੰਨੀਆਂ ਮਸੀਤਾਂ ਹੈ ਨੇ, ਕਿੰਨੀ ਆਬਾਦੀ ਹੈ, ਕਿਆ ਨਵੀਂ ਮਸੀਤ ਦੀ ਜ਼ਰੂਰਤ ਹੈ। ਤੇ ਉਸ ਤੋਂ ਬਾਅਦ ਉਹਦੀ ਰਿਕਮੈਂਡੇਸ਼ਨ ਤੇ ਜਾਂ ਤੇ ਨਵੀਂ ਮਸੀਤ ਵਾਸਤੇ ਗੌਰਮੈਂਟ ਵੀ ਹਿੱਸਾ ਪਾਉਂਦੀ ਹੈ, ਕੋਈ ਸਦਕਾ ਜਾਰੀਆ ਦੇ ਤੌਰ ਤੇ ਪਾਉਣਾ ਚਾਹੇ ਹਿੱਸਾ, ਉਹ ਵੀ ਪਾ ਸਕਦੀ ਹੈ। ਇੱਕ ਸਿਸਟਮ ਹੈਗਾ, ਇਹ ਨਹੀਂ ਕਿ ਕਿਸੇ ਦੇ ਪਲੋਟ ਤੇ ਮਸੀਤ ਬਣਾ, ਇੱਟਾਂ 4 ਖੜੀਆਂ ਕਰਕੇ ਅਜ਼ਾਨ ਦੇ ਦਿਓ, ਉਸ ਤੋਂ ਬਾਅਦ ਇੱਕ ਫਸਾਦ ਖੜਾ ਕਰ ਦਿਓ, ਬੰਦਾ ਪੁੱਛਦਾ ਫਿਰੇ ਕਿ ਮੇਰਾ ਪਲੋਟ ਕਿੱਥੇ ਗਿਆ। ਇਹ ਨਹੀਂ, ਉੱਥੇ ਮੈਂ ਸਮਝਦਾ ਸਹੀ ਇਸਲਾਮ ਇਹ ਹੋਈ ਹੈ। ਔਰ ਅਸੀਂ ਈਦ ਪੜ੍ਹਨ ਗਿਆ ਤੇ ਉਹ ਲੋਕੀ ਦੁਆ ਕਰ ਰਹੇ ਸੀ, ਮਤਲਬ ਅਸੀਂ ਲੇਟ ਹੋ ਗਏ ਸੀ, ਨੱਠ ਕੇ ਕਿਸੇ ਹੋਰ ਮਸੀਤ ਤੇ ਪਹੁੰਚੇ ਤੇ ਲੋਕੀ ਬਾਹਰ ਨਿਕਲ ਰਹੇ ਸੀ। ਅਸੀਂ ਇੱਕ ਦੁਕਾਨਦਾਰ ਤੋਂ ਪੁੱਛੇ ਤੇ ਕੋਈ ਹੋਰ ਮਸੀਤ ਹੈ? ਕਹਿੰਦੇ ਬੜੀਆਂ ਨੇ, ਕਿੱਥੇ ਜਾਣਾ? ਮੈਂ ਕਿਹਾ ਨਮਾਜ਼ ਪੜ੍ਹਨੀ। ਕਹਿੰਦੇ ਉੱਥੇ ਟਾਈਮ ਹੋ ਚੁੱਕਿਆ। ਮੈਂ ਕਿਹਾ ਕੀ ਮਤਲਬ ਹੈ ਕਿ ਕੋਈ ਹੋਰ ਮਸੀਤ ਦੱਸੋ ਜੀ, ਤੇ ਨਹੀਂ ਨਮਾਜ਼। ਪਤਾ ਲੱਗਿਆ ਪੂਰੀ ਤੁਰਕੀ ਚ ਨਮਾਜ਼ ਦਾ ਟਾਈਮ ਇੱਕੋ ਹੀ, ਅਗਰ ਮਿਸ ਕਰਦੀ ਤੇ ਮਿਸ ਕਰ ਦਿੱਤੀ। ਜਦੋਂ ਰੋਮ ਸੀਗੇ, ਮੇਰੀ ਬੜੀ ਖੁਸ਼ਕਿਸਮਤੀ ਹੈ ਕਿ ਉਹਨਾਂ ਨੇ ਮੈਨੂੰ ਦਾਖਲਾ ਦਿੱਤਾ। ਪਹਿਲੀ ਦਫ਼ਾ ਕੋਈ ਪਾਕਿਸਤਾਨੀ ਯੂਨੈਸਕੋ ਦੇ ਅਸਾਰੇ ਕਦੀਮਾਂ ਦੀ ਦੁਸਾਲੀ ਜਾਂ ਕੰਜ਼ਰਵੇਸ਼ਨ ਚ ਪਹਿਲੀ ਦਫ਼ਾ ਮੈਂ ਦਾਖਲ ਹੋਇਆ ਸੀ, ਪਾਕਿਸਤਾਨੀ ਕੋਈ ਦਾਖਲ ਹੋਇਆ।
ਔਰ ਉਹਨਾਂ ਦੀ ਬੜੀ ਮਿਹਰਬਾਨੀ ਉਹਨਾਂ ਨੇ ਮੈਨੂੰ ਆਪਣੇ ਕੋਲੋਂ ਵਜ਼ੀਫਾ ਦੇ ਦਿੱਤਾ। ਇਹ ਤੋਂ ਵੱਧ ਕੇ ਗੱਲ ਇਹ ਆ ਕਿ ਅਸੀਂ ਪੰਜੀ ਤਾਲਬ ਇਲਮ ਸੀਗੇ ਮੁੰਡੇ ਕੁੜੀਆਂ 19 ਮੁਲਕਾਂ ਤੋਂ ਗੋ ਕੇ ਜ਼ੁਬਾਨ ਰਾਇਸ਼ ਆਸਾਨੀ ਵਾਸਤੇ ਅੰਗਰੇਜ਼ੀ ਸੀ, ਨਾਲ ਹੈਡਫੋਨ ਵੀ ਸਪਲਾਈ ਦਿੰਦੇ ਸੀ ਜਿਹਦੀ ਜ਼ੁਬਾਨ ਅਗਰ ਫਰੈਂਚ ਹੈਗੀ ਤਾਂ ਉਹਦੇ ਲਈ ਜ਼ੁਬਾਨ ਫਰੈਂਚ ਵਾਸਤੇ ਇੱਕ ਬਟਨ ਦਬਾਤਾ ਜਾਂਦਾ ਸੀ, ਜਿਹਦੀ ਇਟੈਲੀਅਨ ਜ਼ੁਬਾਨ ਹੈਗੀ ਹੈ ਉਹਦੇ ਲਈ ਇਟੈਲੀਅਨ ਦਾ ਬਟਨ ਦਬਾ ਕੇ ਅਸੀਂ ਸੁਣਦੇ ਸੀ। ਔਰ ਜਦੋਂ ਅਸੀਂ ਕੋਈ ਸਵਾਲ ਕਰਦੇ ਸੀ ਆਪਣੀ ਮਾਂ ਬੋਲੀ 'ਚ ਤਾਂ ਉਹ ਉਸ ਵੇਲੇ ਉੱਥੇ ਤਰਜਮਾ ਦੇ ਬੈਠਾ ਹੁੰਦਾ ਸੀ ਸਾਡੇ ਸਵਾਲਾਂ ਦਾ ਤਰਜਮਾ ਉਸਤਾਦ ਵਾਸਤੇ ਉਸਦੀ ਜ਼ੁਬਾਨ ਵਿੱਚ ਕਰ ਦਿੰਦਾ ਸੀ ਅਤੇ ਉਹ ਫਿਰ ਦੁਬਾਰਾ ਤਰਜਮਾ ਹੋ ਕੇ ਸਾਡੇ ਕੋਲ ਆ ਜਾਂਦਾ ਸੀ। ਯਾਨੀ ਇੱਕ ਕਿਸਮ ਦਾ ਬੈਨ ਅਕਵਾਮੀ ਸਕਾਫਤ ਦਾ ਅਸੀਂ ਹਿੱਸਾ ਸੀ। ਮੈਂ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਿਹਾ ਸੀ ਕਿ ਜਦੋਂ ਸਾਡੀ ਕੋਰਸ ਇੱਕ ਸਾਲ ਦਾ ਖਤਮ ਹੋ ਗਿਆ ਉਹ ਬੜਾ ਅਫਸਰਦਗੀ ਦਾ ਦਿਨ ਸੀ, ਅਸੀਂ ਸਭ ਵਿਛੜ ਰਹੇ ਸੀਗੇ। ਅਤੇ ਸਰ ਬਰਨਾਰਡ ਫੀਲਡਨ ਡਾਇਰੈਕਟਰ ਸੀਗੇ, ਇੰਗਲੈਂਡ ਤੋਂ ਸੀਗੇ, ਨਿਊਯੋਰਕ ਤੋਂ, ਉਹਨਾਂ ਤੋਂ ਮੈਂ ਇਜਾਜ਼ਤ ਲਿਆ ਕਿ ਮੈਂ ਕਿਹਾ ਮੈਨੂੰ ਇੱਕ ਦੋ ਮਿੰਟ ਅਲਵਿਦਾਈ ਖਿਤਾਬ ਕਰਨ ਦੀ ਇਜਾਜ਼ਤ ਦਿੱਤੀ। ਉਹਨਾਂ ਦੇ ਸ਼ਫੀਕ ਸੀਗੇ, ਉਹਨਾਂ ਨੇ ਇਜਾਜ਼ਤ ਦੇ ਦਿੱਤੀ ਅਤੇ ਮੈਂ ਉਸ ਵੇਲੇ ਕਿਹਾ ਦੇਖੋ ਕੁਛ ਬੰਦੇ ਈਸਾਈ ਨੇ, ਕ੍ਰਿਸ਼ਨਾ ਮੂਰਤੀ ਵੀ ਇੰਡੀਆ ਤੋਂ ਹੈਗਾ, ਹਿੰਦੂ ਹੈ, ਅਤੇ ਈਰਾਨ ਤੋਂ ਵੀ ਦੋ ਹੀ ਗਏ ਨੇ, ਅਲਹਸਨ ਦੀ ਸਾਕਾ ਵੀ ਹੈਗਾ, ਔਰਤੇਗਾ ਰਿਚਰਡ ਵੀ ਹੈਗਾ। ਮੈਂ ਕਿਹਾ ਇਸ ਵੇਲੇ ਸਾਡੇ ਫਰਕ ਸਭ ਮੁੱਕ ਗਿਆ, ਅਸੀਂ ਸਾਰੇ ਹਜ਼ਰਤ ਆਦਮ ਅਲੈਹ ਸਲਾਮ ਦੀ ਔਲਾਦ ਹੈ, ਇਹ ਤਾਂ ਪਤਾ ਲੱਗਿਆ। ਇਹਦਾ ਮਤਲਬ ਹੈ ਮੁਖਤਲਿਫ ਕਲਚਰਸ ਦੇ ਲੋਕ, ਮੁਖਤਲਿਫ ਸਕਾਫਤਾਂ ਦੇ ਲੋਕ ਅਗਰ ਆਪਸ 'ਚ ਮਿਲਣ ਤਾਂ ਇੱਕ ਦੂਜੇ ਦੇ ਨਾਲ ਹਮਾਹੰਗੀ, ਪਿਆਰ, ਯਾਰਾਨਾ, ਦੋਸਤਾਨਾ ਵੱਧਦਾ ਹੈਗਾ। ਫਿਰ ਅਸੀਂ ਜਦੋਂ ਵਿਛੜਦੇ ਹਾਂ ਅਤੇ ਅੱਗੇ ਜਾ ਕੇ ਜਦੋਂ ਅਸੀਂ ਜ਼ਿਕਰ ਕਰਦੇ ਕਿਤੇ ਤਾਂ ਸਾਨੂੰ ਪਤਾ ਲੱਗਦਾ ਨਹੀਂ ਉਹ ਵੀ ਚੰਗੇ ਲੋਕ ਨੇ। ਔਰ ਸਾਡੀ ਸਕਾਫਤ ਨੂੰ ਉਹਨਾਂ ਨੇ ਸਮਝਣ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਦੀ ਸਕਾਫਤ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਅਤੇ ਇਹਦਾ ਮਤਲਬ ਹੈ ਅਗਰ ਅਸੀਂ ਉਹਨਾਂ ਮੁਲਕਾਂ ਦੇ ਸਟੂਡੈਂਟਸ ਨੂੰ, ਤਾਲਬ ਇਲਮਾਂ ਨੂੰ ਮੌਕਾ ਦੇਵਾਂਗੇ ਇੱਥੇ ਆਓ ਸਕਾਲਰਸ਼ਿਪ 'ਤੇ, ਇੱਥੇ ਰਹੋ, ਗੌਰਮੈਂਟ ਕਾਲਜ ਦੇ ਹੋਸਟਲ ਠਹਿਰੋ, ਪੰਜਾਬ ਯੂਨੀਵਰਸਿਟੀ ਦੇ ਹੋਸਟਲ 'ਚ ਠਹਿਰੋ, NC ਦੇ ਹੋਸਟਲ 'ਚ ਠਹਿਰੋ, ਅਤੇ ਉਹ ਇੱਕ ਕਿਸਮ ਦੇ ਸਾਡੇ ਲਈ ਹਮੇਸ਼ਾ ਵਾਸਤੇ ਸਫੀਰ ਬਣ ਜਾਣਗੇ, ਉਹ ਸਾਡੀ ਆਪਣੇ ਮੁਲਕ 'ਚ ਬੈਠ ਕੇ ਸਾਡੀ ਹਿਮਾਇਤ ਕਰਨਗੇ। ਅੱਗੇ ਗੱਲ ਹੋ ਰਹੀ ਸੀ ਜਦੋਂ ਮੈਂ ਆਪਣੇ ਕੋਰਸ ਸਾਰੇ ਖਤਮ ਕਰ ਲਏ ਵਾਪਸ ਆ ਗਿਆ, ਅਤੇ ਫਿਰ ਇੱਕ ਹੋਰ ਖੁਸ਼ਗਵਾਰ ਹਾਦਸਾ ਜਾਂ ਵਾਕਿਆ ਇਹ ਵੀ ਹੋਇਆ ਕਿ ਯੁਗੰਡਾ ਤੋਂ ਇੱਕ ਵਫਦ ਆਇਆ ਸੀ, ਈਦੀ ਅਮੀਨ ਦੇ ਜ਼ਮਾਨੇ ਦੀ ਗੱਲ ਹੈ, ਉਹਦਾ ਮੈਕਲਰੀ ਯੂਨੀਵਰਸਿਟੀ 'ਚ ਸਟਾਫ ਚਾਹੀਦਾ ਸੀ, ਟੀਚਿੰਗ ਸਟਾਫ, ਅਤੇ ਵੋਕ ਇਨ ਇੰਟਰਵਿਊ ਸੀਗਾ, ਫਲੈਟਿਸ ਹੋਟਲ 'ਚ ਬੰਦੋਬਸਤ ਹੋਇਆ ਸੀ। ਮੈਂ ਵੀ ਆਪਣਾ ਕੁਛ ਤਸਵੀਰਾਂ ਲੈ ਕੇ ਚਲਾ ਗਿਆ ਅਤੇ ਆਪਣਾ ਜੋ ਕੁਛ ਵੀ ਸਰਟੀਫਿਕੇਟ ਵਗੈਰਾ ਲੈ ਕੇ ਚਲਾ ਗਿਆ। ਉਹਨਾਂ ਨੇ ਮੈਨੂੰ ਉਸ ਵੇਲੇ ਭਰਤੀ ਕਰ ਲਿਆ, ਟਿਕਟ ਵੀ ਭਿਜਵਾ ਦਿੱਤੀ ਬਾਅਦ 'ਚ, ਅਤੇ ਅਸੀਂ ਮੈਂ ਚਲਾ ਗਿਆ, ਬਾਅਦ 'ਚ ਹੋਰ ਲੋਕ ਵੀ ਪਹਿਲੋਂ ਵੀ ਉੱਥੇ ਸ਼ਾਮਿਲ ਹੋ ਗਏ। ਮੈਕਲਰੀ ਯੂਨੀਵਰਸਿਟੀ ਦਾ ਤਜਰਬਾ ਬੜਾ ਅੱਛਾ ਰਿਹਾ। ਦੇਖੋ ਜੀ, ਅਕਲ ਦਾ ਤਾਲੁਕ, ਜ਼ਹਾਨਤ ਦਾ ਤਾਲੁਕ ਇਸ ਨਾਲ ਨਹੀਂ ਤਾਲੁਕ ਹੈਗਾ ਕਿ ਅਮਰੀਕੀ ਬੱਚਾ ਬਹੁਤ ਜ਼ਹੀਨ ਹੋਏਗਾ, ਨਹੀਂ। ਅਫਰੀਕਾ ਦੇ ਪੁਸ਼ਮੈਨ ਦਾ ਬੱਚਾ ਵੀ ਓਨਾ ਹੀ ਜ਼ਹੀਨ ਹੈਗਾ ਜਿੰਨਾ ਕਿ ਫਰਾਂਸ ਦਾ ਬੱਚਾ ਹੈਗਾ। ਫਰਕ ਇੰਨਾ ਕਿ ਵਕਤ ਦੇ ਨਾਲ ਉਹਨੂੰ ਨਸ਼ੋਨੁਮਾ ਦੀ ਫੁਰਸਤ ਨਹੀਂ ਮਿਲਦੀ, ਚਾਂਸ ਨਹੀਂ ਮਿਲਦਾ, ਮੌਕਾ ਨਹੀਂ ਮਿਲਦਾ, ਜਬਕਿ ਅਮਰੀਕਾ ਦੇ ਬੱਚੇ ਦੀ ਤਾਲੀਮ ਵਗੈਰਾ 'ਤੇ ਟੈਕਸ ਪੇਅਰ ਕਾਫੀ ਖਰਚ ਕਰਦਾ, ਉਹ ਲੱਗਦਾ ਕਿ ਅੱਗੇ ਨੰਗੇ ਹੈ। ਲੇਕਿਨ ਦੇਖਿਆ ਜਾਏ ਮੈਨ ਇਨ ਦਾ ਸਟਰੀਟ
ਕੋਈ ਮਕੈਨਿਕ ਦੇਖੀ ਦਾ ਉਹ ਇੰਨੀ ਅਕਲ ਦੀ ਗੱਲ ਕਰ ਜਾਂਦਾ। ਮੈਂ ਕਹਿੰਦਾ ਯਾਰ ਕਿਤੇ ਪੜ੍ਹਿਆ ਲਿਖਿਆ ਹੁੰਦਾ ਕਿਆ ਚੀਜ਼ ਹੁੰਦੀ? ਨਹੀਂ, ਗੱਲ ਨਫਸੀਆਤ ਦਾਨ ਇੱਥੇ ਮੁਕਾਉਂਦੇ ਨੇ ਕਿ ਜ਼ਹਾਨਤ ਆਪਣੀ ਜਗ੍ਹਾ ਹੁੰਦੀ, ਐਜੂਕੇਸ਼ਨ ਉਹਦੀ ਜ਼ਹਾਨਤ ਨੂੰ ਬਰਸ਼ ਅਪ ਜ਼ਰੂਰ ਕਰ ਸਕਦੀ, ਲੇਕਿਨ ਜ਼ਹਾਨਤ ਬਜ਼ਾਤੇ ਖੁਦ ਚੀਜ਼ ਇੱਕ ਚੀਜ਼ ਹੈ। ਅਤੇ ਫਿਰ ਗੱਲ ਉੱਥੇ ਆ ਜਾਂਦੀ, ਅਗਰ ਜ਼ਹਾਨਤ ਹੈ ਤਾਂ ਜ਼ਹਾਨਤ ਮਾਂ ਬੋਲੀ ਚਾਹੀਏ। ਦੇਖਿਆ ਜਾਏ ਜਿਹਨਾਂ ਸਕੂਲਾਂ 'ਚ ਸ਼ੁਰੂ ਤੋਂ ਹੀ ਮਾਂ ਬੋਲੀ ਦਾ ਪ੍ਰਚਾਰ ਕੀਤਾ ਜਾਂਦਾ, ਉਹਨਾਂ ਦੇ ਬੱਚੇ ਛੇਤੀ ਪਿਕ ਕਰਦੇ ਹੈ। ਇੱਕ ਟ੍ਰੈਜਡੀ ਸਾਡੀ ਤਾਲੀਮ ਦੇ ਨਿਜ਼ਾਮ ਦੇ ਵਿੱਚ ਇਹ ਹੈਗੀ ਆ, ਸਾਨੂੰ ਏ ਲੈਵਲ ਓ ਲੈਵਲ ਦੇ ਚੱਕਰਾਂ 'ਚ ਪਾ ਕੇ ਕਰੋੜਾਂ ਅਰਬਾਂ ਡਾਲਰਾਂ ਜਾਂ ਪਾਊਂਡਾਂ ਦੀ ਸ਼ਕਲ 'ਚ ਫੀਸ ਆਕਸਫੋਰਡ ਦੇ ਇਮਤਿਹਾਨਾਂ ਦੇ ਵਾਸਤੇ ਭੇਜੀ ਜਾਂਦੀ। ਉਹਨਾਂ ਦਾ ਪਾਸ ਕੀਤਾ ਸਰਟੀਫਿਕੇਟ ਜਿਹੜਾ, ਉਹਦੇ ਬੇਸਿਸ ਤੇ ਗੌਰਮੈਂਟ ਕਾਲਜ ਦਾ ਹੋਰ ਹਾਇਰ ਇੰਸਟੀਚਿਊਟ 'ਚ ਦਾਖਲਾ ਮਿਲਦਾ। ਕਿਉਂ? ਸਾਡਾ ਨਿਜ਼ਾਮ ਮੈਟ੍ਰਿਕ ਦਾ ਬਹੁਤ ਅੱਛਾ ਸੀ। ਲੋਕੀ ਕਾਟਰ ਬੱਚਿਆਂ ਨੂੰ ਮੈਟ੍ਰਿਕ ਕਰਾਉਂਦੇ ਨੇ, ਉਹ ਕਹਿੰਦੇ ਅਸੀਂ ਓ ਲੈਵਲ ਤੇ ਏ ਲੈਵਲ ਹੀ ਕਰਾਉਣਾ। ਕਿਸੇ ਕੌਮ ਦੇ ਨਾਲ ਅਗਰ ਜ਼ੁਲਮ ਕਰਨਾ ਹੋਵੇ ਤੇ ਉਹਦੀ ਮਾਂ ਬੋਲੀ ਉਸ ਤੋਂ ਖੋਹ ਲਿੱਤੀ ਜਾਵੇ। ਹੁੰਦਾ ਇਹ ਹੁਣ ਇਹਨਾਂ ਸਕੂਲਾਂ ਦੇ ਦਾਖਲ ਪੜ੍ਹੇ ਹੋਏ ਬੱਚੇ ਉਰਦੂ ਨਹੀਂ ਬੋਲ ਸਕਦੇ, ਉਰਦੂ ਲਿਖ ਨਹੀਂ ਸਕਦੇ, ਉਹ ਮਾਂ ਪਿਓ ਦੇ ਨਾਲ ਅੰਗਰੇਜ਼ੀ 'ਚ ਗੱਲ ਕਰਦੇ। ਇਹ ਮੰਮੀ ਡੈਡੀ ਪਾਪਾ ਵਾਲੇ ਬੱਚੇ ਜਿਹੜੇ, ਇਹਨਾਂ ਨੂੰ ਨੌਕਰੀਆਂ ਛੇਤੀ ਮਿਲਦੀਆਂ ਨੇ ਕਿ ਉਹ ਇੰਪਲਾਇਰ ਜਿਹੜਾ ਉਹ ਕਹਿੰਦਾ ਇਹ ਵਸਾਇਲ ਵਾਲੇ ਵਾਲਦੈਨ ਦੇ ਬੱਚੇ ਨੇ, ਸਾਡੇ ਕੰਮ ਆਉਣਗੇ ਇਹਨਾਂ ਦੇ ਵਾਲਦੈਨ। ਇਹ ਨਿਜ਼ਾਮ ਤਾਲੀਮ ਦੀ ਬੜੀ ਖਾਮੀ ਹੈ। ਦੂਸਰੀ ਤਰਫ ਇਹ ਵੀ ਤਹਿਰੀਕ ਚਲਾਈ ਜਾਂਦੀ ਕਿ ਜੀ ਅੰਗਰੇਜ਼ੀ ਹਟਾਓ ਮਾਂ ਬੋਲੀ। ਨਹੀਂ, ਇਹ ਵੀ ਗਲਤ ਹੈ। ਮਾਂ ਬੋਲੀ ਪੰਜਵੀਂ ਅੱਠਵੀਂ ਤੱਕ ਜ਼ਰੂਰ ਹੋਣੀ ਚਾਹੀਦੀ, ਲੇਕਿਨ ਪੰਜਵੀਂ ਤੋਂ ਬਾਅਦ ਆਹਿਸਤਾ ਆਹਿਸਤਾ ਅੰਗਰੇਜ਼ੀ ਵੀ ਸ਼ਾਮਿਲ ਕਰ ਲੈਣੀ ਚਾਹੀਦੀ। ਮੈਂ ਅਰਬ ਮੁਲਕਾਂ ਤੋਂ ਆਏ ਬੱਚਿਆਂ ਦੇਖਿਆ ਹੈਗਾ, ਉਹ ਪਹਿਲੋਂ ਹੋਰ ਮੁਲਕਾਂ ਦੇ ਵਿੱਚ ਪਹਿਲੋਂ ਇੱਕ ਦੋ ਸਾਲ ਰੌੜਾ ਖਾਂਦੇ ਰਹਿੰਦੇ, ਅੰਗਰੇਜ਼ੀ ਜ਼ੁਬਾਨ ਦਾ ਸਮਝਣ ਦੀ ਕੋਸ਼ਿਸ਼ ਕਰਦੇ, ਸਿੱਖਣ ਦੀ ਕੋਸ਼ਿਸ਼ ਕਰਦੇ, ਫਿਰ ਅੱਗੇ ਚੱਲਦੇ ਨੇ। ਅਤੇ ਮੈਂ ਕਹਾਂਗਾ ਨਹੀਂ, ਨਾ ਸਿਰਫ ਮਾਂ ਬੋਲੀ ਹੋਣੀ ਚਾਹੀਦੀ, ਔਰ ਮਾਂ ਬੋਲੀ ਉਹ ਹੀ ਆ। ਅਗਰ ਪਸ਼ਤੋ ਦੀ ਮਾਂ ਬੋਲੀ ਹੈ ਤਾਂ ਪਸ਼ਤੋ ਵੀ ਉਹਨੂੰ ਸਿਖਾਓ, ਬਲੋਚੀ ਸਿਖਾਓ, ਹਿੰਦੀ ਸਿਖਾਓ। ਘੱਟ ਲੋਕ ਜਾਣਦੇ ਯੁਗੰਡਾ ਦੀ 80-90% ਆਬਾਦੀ ਈਸਾਈ ਹੈ, ਜਦਕਿ ਉਹਨਾਂ ਦਾ ਸਦਰ ਮੁਸਲਮਾਨ ਸੀ। ਤੇ ਤਨਜ਼ਾਨੀਆ ਦੀ 80-90% ਆਬਾਦੀ ਮੁਸਲਮਾਨ ਹੈ, ਜਦਕਿ ਉਹਨਾਂ ਦਾ ਸਦਰ ਜੂਲੀਅਸ ਨਾਇਰੇ ਈਸਾਈ ਹੈ। ਮੈਂ ਜਦੋਂ ਤੁਰਕੀ ਜਾਣਾ ਸੀ, ਨੌਕਰੀ ਛੱਡ ਕੇ ਜਾਣਾ ਪਿਆ, ਤੇ ਮੈਂ ਆਪਣੇ ਉਸਤਾਦ ਅੱਲਾ ਜੰਨਤ ਨਸੀਬ ਕਰੇ ਵਲੀਉੱਲਾ ਖਾਨ ਨੂੰ ਕਿਹਾ, ਮੈਂ ਤੇ ਨੌਕਰੀ ਛੱਡਣੀ ਪੈ ਰਹੀ, ਛੁੱਟੀ ਨਹੀਂ ਦੇ ਰਹੇ। ਕਰਨ ਲੱਗੇ ਅੰਗਰੇਜ਼ੀ 'ਚ ਕਰਨ ਲੱਗੇ, ਇਫ ਯੂ ਆਰ ਪ੍ਰੋਪਰਲੀ ਕੁਆਲੀਫਾਈਡ ਜੋਬ ਵਿਲ ਰਨ ਆਫਟਰ ਯੂ ਇੰਸਟੈਡ ਆਫ ਯੂ ਰਨਿੰਗ ਆਫਟਰ ਇਟ। ਉਹਨਾਂ ਦੀ ਪੇਸ਼ੀਨ ਗੋਈ ਸੱਚ ਸ਼ਾਮਿਲ ਹੋਈ। ਜਦੋਂ ਮੈਂ ਵਾਪਸ ਆਇਆ ਤੇ ਮੈਂ ਇੱਕ ਦਿਨ ਵੀ ਫਾਰਗ ਨਹੀਂ ਹੋਇਆ। ਪੰਜਾਬ ਯੂਨੀਵਰਸਿਟੀ 'ਚ ਫਾਈਨ ਆਰਟ ਡਿਪਾਰਟਮੈਂਟ, ਇੰਜੀਨੀਅਰਿੰਗ ਯੂਨੀਵਰਸਿਟੀ 'ਚ ਆਰਕੀਟੈਕਚਰ ਡਿਪਾਰਟਮੈਂਟ ਅਤੇ ਨੈਸ਼ਨਲ ਕਾਲਜ ਆਫ ਆਰਟਸ ਵੀ ਮੈਨੂੰ ਜਿਸ ਵਕਤ ਜਾਂ ਪਾਰਟ ਟਾਈਮ ਨੌਕਰੀਆਂ ਤਿੰਨੋਂ ਜਗ੍ਹਾ ਮਿਲ ਗਈਆਂ। ਤਿੰਨ ਜਗ੍ਹਾ ਪਾਰਟ ਟਾਈਮ ਕੰਮ ਕਰਨ ਦੀ ਵਜ੍ਹਾ ਨਾਲ ਮੇਰੀ ਤਕਰੀਬਨ ਇੱਕ ਤਨਖਾਹ ਜਾਂਦੀ ਪੂਰੀ ਮਹੀਨੇ ਬਾਅਦ ਮਿਲ ਜਾਂਦੀ ਸੀ। ਕਲਚਰ 'ਤੇ ਗੱਲ ਹੋ ਰਹੀ ਆ ਕਿ ਜਦੋਂ ਮੈਂ ਲਾਹੌਰ ਰੇਡੀਓ ਸਟੇਸ਼ਨ ਜਾਂਦਾ ਹੁੰਦਾ ਸੀ ਮੰਗਲ ਦੇ ਮੰਗਲ, ਉੱਥੇ ਬੜੇ ਬੜੇ ਲੋਕ ਆਉਂਦੇ ਸੀ ਜਿਹੜੇ ਕਦੀ ਕਦਾਰ ਪੜ੍ਹਨ ਆਉਂਦੇ ਸੀ ਸ਼ੌਕ ਦੇ ਨਾਲ। ਉਹ ਬੜੇ ਬੜੇ ਲੋਕ ਹੁੰਦੇ ਸੀ, ਉਹਨਾਂ ਸੀਗੇ ਕਿ ਉਹਦਾ ਸਦੀਪ, ਉਹਨਾਂ ਨੇ ਕਿਤਾਬ ਲਿਖੀ ਸੀ ਕਿ ਐਡੀਸ਼ਨ ਉਹਦੇ ਛਪੇ, ਮੇਰਾ ਸੋਹਣਾ ਸ਼ਹਿਰ ਲਾਹੌਰ। ਉਹਨਾਂ ਨਾਲ ਇੱਕ ਦਿਨ ਬਹਿਸ ਹੋ ਰਹੀ ਸੀ ਕਲਚਰ 'ਤੇ, ਸਕਾਫਤ 'ਤੇ। ਉਹ ਕਹਿਣ ਲੱਗੇ ਸਕਾਫਤ ਬੜੀ ਜ਼ਰੂਰੀ ਹੈਗੀ ਹੈ, ਸਕਾਫਤ ਵਕਤੀ ਤੌਰ 'ਤੇ
जो साड़ियाँ परेशानियाँ उन्हें तो दिमाग ध्यान बटान ले है। बंदा गाण लग जाता है, गजल पढ़न लग जाता है, शायरी कर लग जाता है, कोई अफसाना लिखन लग जाता है, मच्छी का शिकार कर चला जा निकल जाता है, या शतरंज खेल लग जाता है। यदा मतलब है जी इस वे जो परेशानी है उन्हें तो थोड़ी देर सू छुटकारा मिलता है या सह मिल जाता है। कल्चर एक है कि मुख्तलिफ, एक तो अपना मां बोली का कल्चर है, एक अपने शहर का कल्चर है, और एक अपनी खानदान का कल्चर है, एक अपने जात वगैरह का कल्चर है, एक अपने मुल्क का कल्चर है, तो एक बैन अवी कल्चर है जरा मैं रोम विच देख के आया सी। कल्चर देखा जाए तो वो इंसान की तारीख है, वो इंसान का प्रेजेंट भी है, इंसान का माजी भी है, इंसान का मुस्तकबिल भी है। कल्चर विच सब कुछ सारिया रावां कट्ठिया आके उत्ते मिल जांदी है, उन्हों से भी कह सकते मेल्टिंग पॉट। कल्चरल एक्टिविटीज डिफाइन करना, इदी तशरीह करना बड़ा मुश्किल भी है, लेकिन चूंकि हर एक कोई खूबे आंदा तो इस करके कल्चर हर पास से है। बल्कि देखे जाए तो मुकामी जमीन ते मुकामी हवा हवा कल्चर नू हवा दिंदी। एक पहलू रह गया जेडे हमलावर आए वो सारे वापस नहीं चले गए, उन्हें जो कोई कोई इतने ठहर भी गए, कोई टाइम ऐसा भी आया बहुत सारे भी ठहर गए, यूनानी आए ठहर गए, मोहनजोदारो दे तो और आर्या कौमा आईया उन्हें जो बहुत सारे इतने ठहर गए। उस तो बाद जेडे मुगल आए वो इतने का हिस्सा ही बन गया, वो वापस नहीं गए। मुगल बड़े मिलन गए, उन्हें जो कोई भी उस वक्त जबान जान वाला जानने वाला कोई नहीं, मगर वो साढ़े ही गए। मुगल खाने इतने राइज हो गए गुके अमीर वास्ते। इसी तरह अंग्रेज आए, अंग्रेज भी अपना कल्चर ले आए, सिख भी कल्चर ले आए। उस तो बाद असी तारीख नू मस भी नहीं कर सकते, अंग्रेज चंगे सी भेड़े सी वो आए, उन्होंने सानू लुटिया भी, उन्होंने सानू एक निजाम तालीम भी दिता, रेलवे उन्होंने कायम किया, डाकखाना कायम किया, पुलिस स्टेशन कायम किया। मतलब है हर कौमा जिठिया आई है वो फिर साढ़े कल्चर का हिस्सा बन गई है, जिन्हें अंग्रेजी बोलने वाले लोग फिर रहे ने ये अंग्रेजा की वजह है, वो थोड़े लोग इतने ठहर गए। कोई टामा टामा अजे भी कोई अंग्रेज बाबा नजर आता जे गए नहीं फिर इतने रल मिल गए गुआच गए थे।